हेरिटेज सिटी के मोहल्ला मेहताबगढ़ में मशहूर कांग्रेस पार्षद के घर के बाहर हुई फायरिंग में दो लोग गंभीर रूप से घायल हो गए, जिन्हें देर रात सिविल अस्पताल कपूरथला में भर्ती कराया गया। घायलों में से एक की हालत गंभीर होने के कारण चिकित्सकों ने उसे रेफर कर दिया, जिसका जलंधर के एक निजी अस्पताल में इलाज चल रहा है। उक्त पुलिस पूरे मामले में 6 लोगों के खिलाफ दर्जनों मुकदमे दर्ज करने की बात कह रही है। देर रात की घटना मादक पदार्थ तस्करी से जुड़ी बताई जा रही है, जिसमें पुलिस ने एक आरोपी को गिरफ्तार भी किया। हाँ जी, की नाम है जी अपना? अनामिका। हाँ जी, तो किरा मल्ला वा? मल्ला में ताबगढ़। असी राती ना एक बजे दी गल है, इतने सारे सुते पे सी, कोई नहीं, साढ़े मुंडे से घर के सामने बैठे पे सके, उत्ते बैठे चल घर के मोहरे से आए मेहंदी चौंक चो, इन्होंने आके पहले तो पैर कट के तो मुंडे दे ना एक मुंडा वा तो ना एक इतने छाती से गन रख ली, तो उन्होंने कहें कि तेन अज ही असं इतने दबना वा, तो उन्हें तो पहला कुछ डर गया, वह तो डरदा मारा बैठ गया, तो फिर उन्होंने कहें कि तेरे दो भरा एक इंग्लैंड गया पे, एक तेरा पैरिस गया पे, उन्होंने बुला सी उन्होंने वड्डना वा, तो वह तभी नहीं बोलिया, कुछ बोले नहीं। बाद चो नाल दा मुंडा सी, फिर उन्हें तो कहने से तू क्यों इदा बोलन दिया वा, उन्हें सिर्फ इन्ना ही पूछा कि तू क्यों बोलन दिया, वो पट च गोली मारती इन्होंने। फिर उन्होंने एक बहन से बची, जो दूजा मुंडा सीगा उन्होंने ट्रक नाल घसीड़ के उत्थे लै गए, इन्हों तो दो बंदूकां सी 24-25 गोलियां सी सारियां ही मार के गए, तो जो पुलिस आई उदो ये भज के जिहड़ियां गोलियां सीगियां तलवारां सारा इन्हां कोल बहुत इदां दे समान लै टू के आए सीगे, पर इदां होई कि इहना ये खाली सीगे, तो उधर जिहड़े सीगे उन्हां कोल बंदूकां सीगियां 24-25 गोलियां सीगियां, तो उदा ही सिट के जो पुलिस आई। नहीं तो किन्ने बजे पुलिस, किन्ने बजे पहुंची मुक? पुलिस 2:30 बजे आई है, क्योंकि पुलिस भी देख के पहली बारी तो भज ही गई सी, पुलिस देख के क्योंकि गोलियां चलन दी आई, पुलिस वाले देख के उन्हां नूं भज गए, फिर जो लड़ाई खत्म हो गई ना पुलिस उदो आई है, फिर पुलिस आई, तो फिर असीं फड़ाए, असीं दो गन्ना फड़ाईआं उन्हां नूं, 24 गोलियां खून नाल लिपड़ियां होईआं, मिट्टी च छान के लैके गए आ, 20 गड्डियां आईआं पुलिस दीआं, सारिआं ने देख्या इत्थे, उन्हां लेडीज पुलिस आई, दूजी आई, सारिआं ने देख्या। किन्ने किन्ने बंदे किन्ने सी? ਇਹ 25-30 ਜਣੇ ਸੀ, ਇਧਰ ਸਿਰਫ 4-5 ਜਣੇ। ਕੀ ਨਾਮ ਕੀ ਹੋਣਾ? ਕਮਲ ਸੀਗਾ, ਇੱਕ ਮਨੀ ਸੀਗਾ, ਇੱਕ ਤਨੂ ਸੀਗਾ, ਤੇ ਬੱਲੀ ਸੀਗਾ, ਤੇ ਕਰਨ ਸੀਗਾ। ਕੀ ਉਹ ਕਿਸੇ ਮੁਲਾਜ਼ਮ ਦੇ? ਉਹ ਜਿਹੜੇ ਉਹ ਮੁਲਾਜ਼ਮ ਦੇ ਮੁੰਡੇ ਆ ਨਾ, ਉਹ ਮੁਲਾਜ਼ਮ ਦਾ ਮੁੰਡਾ ਉਹ ਆਪਣੇ ਡੈਡੀ ਦਾ ਅਸਲਾ ਸੀਗਾ, ਉਹਨੂੰ ਇਹ ਸੀਗਾ ਮੇਰਾ ਡੈਡੀ ਹੁਣ ਵੱਡੀ ਪੋਸਟ ਤੇ ਹੋਇਆ ਵਾ, ਤੇ ਅਸੀਂ ਇੱਥੇ ਹਮਲਾ ਕਰ ਦੀ। ਉਹਨਾਂ ਨੇ ਬਹੁਤ ਕੁੱਟਿਆ ਮੇਰੇ ਪੁੱਤ ਨੂੰ, ਮੈਂ ਮਰੇ ਪਏ ਨੂੰ ਚੱਕ ਕੇ ਲਿਆਂਦਾ ਵਾ, ਉਹਨਾਂ ਨੇ ਇੰਨਾ ਕੁੱਟਿਆ ਨਾ ਬਹੁਤ ਜ਼ਿਆਦਾ, ਮੇਰਾ ਪੁੱਤ ਕੋਈ ਹੋਸ਼ ਨਹੀਂ ਕਰਦਾ, ਇਹਨਾਂ ਨੇ ਇੱਦਾਂ ਮਾਰ ਕੇ ਸੁੱਟ ਗਏ ਮੇਰੇ ਪੁੱਤ ਨੂੰ, ਉੱਤੇ ਗੱਡੀ ਚੜ੍ਹਾ ਦੇਣ ਲੱਗੇ ਸੀ, ਬਹੁਤ ਕੁੱਟਿਆ ਮੇਰੇ ਪੁੱਤ ਨੂੰ ਇਹਨਾਂ ਨੇ, ਅਤੇ ਪਰ ਉਹਨਾਂ ਦਾ ਪੇ ਮੁਲਾਜ਼ਮ ਆ, ਤਾਂ ਤਾਂ ਕਰਕੇ ਉਹ ਸਾਡੇ ਗਰੀਬਾਂ ਨੂੰ ਜੀਣ ਨਹੀਂ ਦਿੰਦੇ। ਤਾਂ ਜਿਹੜੀ ਰਾਤੀ ਗੋਲੀਆਂ ਵੀ ਚੱਲੀਆਂ, ਗੋਲੀਆਂ ਨੂੰ ਤੁਸੀਂ ਕਿੱਦਾਂ ਦੇਖਦੇ? ਜਿਹੜੇ ਕਿ ਗੋਲੀਆਂ ਵੀ ਚੱਲੀਆਂ ਰਾਤ, ਉਹਨਾਂ ਨੇ ਚਲਾਈਆਂ, ਉਹਨਾਂ ਨੇ ਉਹਦੇ ਮੁੰਡਿਆਂ ਨੇ ਚਲਾਈਆਂ, ਉਹ ਲੈ ਕੇ ਫਿਰਦੇ ਆ। ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਹੈ, ਤਾਂ ਕੀ ਮੰਗ ਕੀ ਕਰਦੇ? ਅਸੀਂ ਇਹ ਹੀ ਮੰਗਦੇ ਹਾਂ ਵੀ ਸਾਨੂੰ ਨਿਆਂ ਚਾਹੀਦਾ ਵਾ, ਮੇਰਾ ਪੁੱਤ ਕੋਈ ਸੁਰਤ ਨਹੀਂ ਕਰਦਾ, ਮਾਰ ਕੇ ਸੁੱਟਿਆ, ਮੈਂ ਕਿਸੇ ਨੇ ਹੱਥ ਨਹੀਂ ਸੀ ਲਾਇਆ, ਮੈਂ ਆਪ ਪੁੱਤ ਆਪਦੇ ਨੂੰ ਚੱਕ ਕੇ ਲਿਆ, ਉਹਦਾ ਪਿਓ ਵੀ ਪੁਲਿਸ ਵਾਲਾ ਵਾ। ਤਾਂ ਪੁਲਿਸ ਵੱਲੋਂ ਤੁਹਾਡੀ ਸੁਣਵਾਈ ਹੋ ਰਹੀ ਹੈ? ਅਜੇ ਕੋਈ ਨਹੀਂ ਸਾਡੀ। ਰਾਤ ਕੋਈ ਘਟਨਾ ਹੋਈ, 1:30 ਵਜੇ ਗੋਲੀਆਂ ਵੀ ਚੱਲੀਆਂ, ਪੁਲਿਸ ਨੇ ਖੋਲ ਵੀ ਪ੍ਰਾਪਤ ਕੀਤੇ, ਲੱਗਦਾ ਹੈ ਕਿ ਨਸ਼ਾ ਤਸਕਰਾਂ ਨੂੰ ਲੈ ਕੇ ਕੋਈ ਉੱਥੇ ਰੌਲਾ ਪਿਆ, ਕੀ ਸੀ ਮਾਮਲਾ ਸਾਰਾ? ਦੇਖੋ, ਨਸ਼ਾ ਤਸਕਰਾਂ ਵਾਲੀ ਕੋਈ ਗੱਲ ਨਹੀਂ ਹੈਗੀ, ਉੱਥੇ ਦੋ ਯੂਥ ਮੁੰਡੇ ਸੀਗੇ, 3 ਉੱਧਰੋਂ ਸੀ 3 ਇੱਧਰੋਂ ਸੀ, ਉਹਦਾ ਆਪਸ ਦੇ ਵਿੱਚ ਕਲੈਸ਼ ਹੋ ਗਿਆ, ਉਹਨਾਂ ਨੂੰ ਅਸੀਂ ਇੱਕ ਇੱਕ ਮੁੰਡਾ ਅਰੈਸਟ ਵੀ ਕਰ ਲਿਆ, ਉਹ ਜੇਰੇ ਇਲਾਜ ਨੇ, ਪਰਚਾ ਦਰਜ ਹੋ ਚੁੱਕਾ ਹੋਇਆ। ਗਨ ਫਾਇਰ ਸਰ ਕਿੰਨੇ ਹੋਏ ਉਹਦੇ ਵਿੱਚ? ਇੱਕ ਫਾਇਰ ਹੋਇਆ, ਬਾਕੀ 3 ਰੋਗ ਮਿਲ ਗਏ ਸਨ। ਨਹੀਂ, ਸੀਰੀਅਸ ਵਾਲੇ ਤਾਂ ਕੋਈ ਇੱਦਾਂ ਖਬਰ ਨਹੀਂ ਹੈਗੀ, ਜਿਹੜਾ ਮੁੰਡਾ ਮਨਪ੍ਰੀਤ ਸਿੰਘ ਹੈਗਾ ਥੋੜ੍ਹਾ ਆਈ ਸੀ ਯੂ ਦੇ ਵਿੱਚ ਹੈਗਾ, ਬਟ ਹੀ ਇਜ਼ ਆਊਟ ਆਫ ਡੇਂਜਰ। ਸਰ ਉਹ 'ਚ ਕੋਈ ਪੁਲਿਸ ਮੁਲਾਜ਼ਮ ਦਾ ਬੇਟਾ ਵੀ ਹੈ ਕੋਈ? ਨਹੀਂ, ਪੁਲਿਸ ਮੁਲਾਜ਼ਮ ਦੇ ਬੇਟੇ ਅਸੀਂ ਵੈਰੀਫਾਈ ਕਰ ਰਹੇ ਹਾਂ, ਉਸ ਤੋਂ ਬਾਅਦ ਬਾਅਦ। ਡਾਕਟਰ ਸਾਹਿਬ, ਇਹ ਜਿਹੜੀ ਕਿ ਕੱਲ੍ਹ ਰਾਤ ਦੇਰ ਰਾਤ ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ, ਤਾਂ ਕੀ ਨਾਮ ਸੀ ਪੇਸ਼ੈਂਟ ਦਾ, ਅਤੇ ਹੁਣ ਕੀ ਕੰਡੀਸ਼ਨ ਕੀ ਆ ਉਹਦੀ? ਦੇਖੋ, ਰਾਤ 12:30-1 ਵਜੇ ਦੇ ਕਰੀਬ ਸਾਡੇ ਕੋਲ ਮਨਪ੍ਰੀਤ ਸਿੰਘ ਨਾਮ ਦਾ ਮੁੰਡਾ ਆਇਆ, ਕਾਫੀ ਸੀਰੀਅਸ ਕੰਡੀਸ਼ਨ 'ਚ ਆਇਆ ਸਾਡੇ ਕੋਲ, ਉੱਥੋਂ ਨਵਾਂ ਹੋਸਪਿਟਲ ਜਲੰਧਰ 'ਚ।
ਉਹ ਸਿਵਲ ਹੋਸਪਿਟਲ ਕਪੂਰਥਲਾ ਤੋਂ ਰੈਫਰ ਹੋ ਕੇ ਸਾਡੇ ਕੋਲ ਆਇਆ। ਬੇਹੋਸ਼ੀ ਦੀ ਹਾਲਤ 'ਚ ਸੀ, ਮਲਟੀਪਲ ਇੰਜਰੀ ਸੀ ਉਹਦੇ। ਠੀਕ ਹੈ, ਤਾਂ ਕੋਈ ਹੋਰ ਕੋਈ ਜ਼ਖਮ? ਇੱਦਾਂ ਕਿ ਸਿਰ 'ਚ ਕਾਫੀ ਡੂੰਘੀ ਸੱਟਾਂ ਹੈ ਅਤੇ ਫ੍ਰੈਕਚਰ ਵੀ ਹੈ, ਪੈਰ ਵੀ ਫ੍ਰੈਕਚਰ ਹੈ, ਬਾਂਹ ਵੀ ਫ੍ਰੈਕਚਰ ਹੈ, ਸਿਰ 'ਚ ਕਾਫੀ ਡੂੰਘੀ ਸੱਟਾਂ। ਤਾਂ ਹੁਣ ਕੰਡੀਸ਼ਨ ਕੀ ਹੈ ਪੇਸ਼ੈਂਟ? ਕੰਡੀਸ਼ਨ ਪੇਸ਼ੈਂਟ ਹਾਲੇ ਹੋਸ਼ 'ਚ ਨਹੀਂ ਆਇਆ ਸਾਡੇ ਕੋਲ। ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ, ਪਰ ਅਗਲੇ 24 ਘੰਟੇ ਅਸੀਂ ਕੁਛ ਨਹੀਂ ਕਰ ਸਕਦੇ।